ਲੱਖ ਰੁਪਏ ਨਾਲ ਫੋਨ 2 ਲੱਖ ਰੁਪਇਆ ਲਾ ਤਾ ਯਾਰ ਛੋਟੇ ਭਰਾ ਨੇ ਕੋਈ ਗੱਲ ਆ ਮੈਂ ਕਿਹਾ ਉਹ ਵੀ ਮੇਰਾ ਹੀ ਸੀ ਇਹ ਸਾਰਾ ਬਾਬਾ ਜੀ ਫਲੈਟ ਵੇਚਿਆ 13 ਲੱਖ ਰੁਪਇਆ ਦੇਣਾ ਸੀ ਕਿਸੇ ਦਾ ਤੇ ਉਹਨੂੰ ਆਖਿਆ ਚੁੱਪ ਜਿਹਦੇ ਦੇਣੇ ਮਤਲਬ ਘਰ ਆ ਗੋਸ਼ ਲੈ ਜਾ 60 ਲੱਖ ਰੁਪਇਆ ਵਧਿਆ 30 ਲੱਖ ਮੈਂ ਹੋ ਗਿਆ 30 ਲੱਖ ਮੈਂ ਚੋਦਾ 3 ਲੱਖ ਟਰੈਕ ਜਗ੍ਹਾ ਨਹੀਂ ਆਦ ਰੋ ਆਪਾਂ ਵੀ ਕਰ ਲਾ ਵੇਖ ਕੇ ਮੈਂ ਤਾਂ ਜਾਂ ਕੋਈ ਪਲਾਨ ਦੇ ਚਾਰ ਪਲਾਨ ਦੇ ਉਹ ਸਭ ਦਾ 4 ਲੱਖ ਰੁਪਇਆ ਦਾ 4000 ਰੁਪਇਆ ਦਾ ਪਲਾਨ ਹੈ ਕੰਮ ਕਰਾਇਆ ਤਾਂ ਬਹੁਤ ਭਾਰੀ ਤੁਹਾਡੇ ਮੂੰਹ ਤੇ ਫਿਰ ਕੱਢਿਆ ਕਦਰ ਨਹੀਂ ਹੈ ਬੱਚੇ ਕੀ ਉਹ ਆਪਣੇ ਪੁੱਤਰ ਤੋਂ ਬਗੈਰ ਨਹੀਂ ਜਾਂਦੇ ਉਹ ਜਿਹਨਾਂ ਨੇ ਗੱਲ ਕੀਤੀ ਉਹ ਮੇਰੇ ਕੋਲ ਆ ਗਿਆ ਮੁਬਾਰਕ ਹੋਵੇ ਯਾਰ ਉਹ ਮੈਂ ਕਿਹਾ ਯਾਰ ਪਹਿਲਾਂ ਹੀ ਉਹਦੇ ਕੋਲ ਮੈਂ ਉਹਨੂੰ ਕਹਿੰਦਾ ਉਹ ਕੌਣ ਹੁੰਦਾ ਗੱਲ ਕਰਨ ਵਾਲਾ ਅਕਸਰ ਮੇਰੇ ਕੋਲ ਸਟਾਫ ਨੇ ਮੋਸਾ ਗੱਲ ਮੈਂ ਆਪ ਕੋਲ ਕਰਦਾ ਉਹ ਜਾ ਕੇ ਉਹਨੂੰ ਕਰਦਾ ਉਸ ਨੂੰ ਠੀਕ ਹੈ ਦੋ ਪੂਰਾ ਕਰੀ ਤੇ ਦੋ ਨਾ ਥੋੜਾ ਆਟੋ ਪਾਣੀ ਡਰਾਈਵਰ ਸਾਈਡ ਮਾਰ ਉਹ ਲੋੜ ਠੀਕ ਹੈ ਉਹ ਅੱਛਾ ਦਾ मैं बाहर ही ਜਿਹੜੀ ਮੌਕਾ ਗੱਲ ਕੀਤੀ ਹੋਵੇ ਨਾ ਚਲੇ ਉਹ ਚਲੇ ਚੱਲ ਚੱਲਦੇ ਨੇ ਉਹ ਮੈਂ ਕਿਹੜੇ 15-20 ਨੂੰ 10 ਦਿਨ ਜਿਹੜਾ ਐਡਵਾਂਸ ਕਰਾਇਆ ਦੋਨੋਂ ਮੌਕਾ ਮੈਂ ਜਿਹੜਾ ਚੱਲਦਾ ਜਾਏ ਤੇ ਤੈਨੂੰ 15 ਦਿਨ ਮੌਕਾ ਨਹੀਂ ਤੈਨੂੰ 10 ਦਿਨ ਮਿਲਣਾ ਇਹਦਾ ਅਗਲੇ ਵੱਡਾ ਵਾਦਾ ਨਹੀਂ ਮੌਕਾ गोल्डन ट्रांजैक्शन करनी हो कोड नहीं भेजते सिम पे नंबर पे हाँ तुझे भेज देता चार मेरे वाले कमरे में 10 मीटर वखरा लवाया पानी वखरा लवाया ਅੱਗੇ ਦੇ ਕੇ ਸੀ ਮਲ ਕਰੀ ਰਹਿੰਦੇ ਸੀ ਉਹ ਥੱਲੇ ਪਾਣੀ ਚੱਲਦਾ ਸੀ ਥੱਲੇ ਬੱਤੀ ਚੱਲਦੀ ਕਮਰੇ ਦੇ ਨਾ ਤੇ ਕਮਰੇ ਚ ਜਾਵਾ ਭਾਜੀ ਘਰੇਲੂ ਮੀਟਰ ਵਖਰਾ ਲਵਾਇਆ ਪਾਣੀ ਵਖਰਾ ਲਵਾਇਆ ਰੋਲਾ ਦੁਕਾਨ ਦੇ ਨਾਲ ਕਿਸੇ ਦਾ ਪੂਰਾ
ਕੰਮ ਚੱਲ ਗਿਆ ਕਈਆਂ ਦਾ ਰੋਜ਼